ਯਾਰ ਮੈਨੂੰ ਕੋਈ ਦੁਨੀਆਂ ਚ ਇਹੋ ਜਿਹਾ ਪੁਲਿਸ ਵਾਲਾ ਦਿਖਾ ਦਿਓ ਜਿਹੜਾ ਤੁਹਾਡੇ ਹਨਾ ਸਾਹਮਣੇ ਗੋਡੇ ਏਦਾਂ ਥੱਲੇ ਲਾ ਕੇ ਬੈਠਾ ਸਿਰ ਸਿੱਟ ਕੇ। ਜਦੋਂ ਕੋਈ ਹਾਲੀਵੁੱਡ ਵਾਲਾ ਕੋਈ ਕਿਸੇ ਫਿਲਮ ਦੇ ਵਿੱਚ ਪੁਲਿਸ ਵਾਲੇ ਨੂੰ ਗੋਲੀ ਮਾਰ ਦਿਓ, ਤੁਸੀਂ ਤਾੜੀਆਂ ਮਾਰ ਦਿਓ। ਜਿੱਦਣ ਸਿੱਧੂ ਮੂਸੇਵਾਲੇ ਨੇ ਵੀਡੀਓ 'ਚ ਫੜ ਕੇ ਪੁਲਿਸ ਵਾਲਾ ਬਿਠਾ ਵੀ ਲਿਆ ਤਾਂ ਸਿੱਧੂ ਮੂਸੇਵਾਲਾ ਮਾੜਾ ਹੋ ਗਿਆ। ਆਪਣੇ ਪ੍ਰੋਫੈਸ਼ਨ ਨੂੰ ਨਾ ਉੱਚਾ ਚੱਕਣ ਲਈ ਦੂਜਿਆਂ ਦਾ ਪ੍ਰੋਫੈਸ਼ਨ ਥੱਲੇ ਨਹੀਂ ਦਿਖਾਈਦਾ ਹੁੰਦਾ ਕਿਸੇ ਦਾ ਵੀ, ਠੀਕ ਆ। ਇੱਕ ਵੀਡੀਓ ਹੈ ਜਾਂ ਇੱਕ ਫਿਲਮ ਹੈ ਜਾਂ ਇੱਕ ਮੂਵੀ ਹੈ, ਉਹ 'ਚ ਕਰੈਕਟਰ ਹੁੰਦੇ ਨੇ ਬਾਈ, ਵਿਲਨ ਵੀ ਹੁੰਦਾ, ਚੰਗੇ ਇਨਸਾਨ ਵੀ ਹੁੰਦੇ, ਮਾੜੇ ਵੀ ਹੁੰਦੇ, ਹੈ ਨਾ। ਇਹ ਚੱਲਦੀ ਹੈ, ਪਾਰਟ ਹੈ ਨਾ ਹਰੇਕ ਚੀਜ਼ ਦਾ। ਇੱਥੇ ਦਿਨ ਰਾਤ ਇੱਕ ਕਰ ਕਰਕੇ ਮਿਹਨਤ ਕਰਕੇ ਜੋਬਾਂ ਮਿਲਦੀਆਂ ਨੇ ਇਹ। ਮੇਰੇ ਵੀ ਬਥੇਰੇ ਪੁਲਿਸ ਵਾਲੇ ਭਰਾ ਨੇ ਐਡਮਿੰਟਨ ਕੈਨੇਡਾ ਦੇ ਵਿੱਚ, ਮੈਨੂੰ ਅੱਧੀ ਪੁਲਿਸ ਜਾਣਦੀ ਹੈ ਨਾ, ਉਹ ਸਾਰੇ ਜਾਣਦੇ ਨੇ ਭਰਾ, ਵੀਰ ਕਿਸੇ ਨੂੰ ਡਿਸਰਿਸਪੈਕਟ ਕਰਨ ਦਾ ਕੋਈ ਮੁੱਦਾ ਨਹੀਂ ਹੁੰਦਾ। ਇੱਥੇ ਆ ਜਾਈ ਜਿੱਥੇ ਮਰਜ਼ੀ, ਪੁਲਿਸ ਪਿੱਛੇ ਪੈ ਗਈ ਨਾ, ਅੱਧਾ ਬਲਾਕ ਜੇ ਤੈਨੂੰ ਟੱਪਣ ਦੇ ਤਾ ਨਾ ਬਾਈ, ਤਾਂ ਮੈਂ ਸਾਲੀ ਜੋਬ ਛੱਡ ਦੂੰਗਾ। ਦੇਖੋ ਜੀ, ਨਿਊਯਾਰਕ ਵੀ ਘੁੰਮੀਦਾ, ਕੈਨੇਡਾ ਵੀ ਘੁੰਮੀਦਾ, ਹੈ ਨਾ, ਸਾਰੇ ਥਾਂ ਘੁੰਮੀਦਾ, ਕੋਈ ਐਡੀ ਗੱਲ ਨਹੀਂ ਹੈਗੀ ਜਾਂ ਕੋਈ। ਸਿੱਧੂ ਮੂਸੇਵਾਲੇ ਦਾ ਹਾਲ ਹੀ 'ਚ ਰਿਲੀਜ਼ ਹੋਇਆ ਗਾਣਾ ਬੈਡ ਫੈਲਾ, ਜਿਸ ਵਿੱਚ ਪੁਲਿਸ ਦਾ ਜ਼ਿਕਰ ਕੀਤਾ ਗਿਆ। ਤੇ ਇਸ ਤੇ ਨਿਊਯਾਰਕ ਪੁਲਿਸ ਵਿੱਚ ਭਰਤੀ ਇੱਕ ਪੰਜਾਬੀ ਨੇ ਟਿੱਪਣੀ ਕੀਤੀ ਹੈ। ਕੱਲ ਨਾ ਬਾਈ ਮੈਂ ਮੂਸੇਵਾਲੇ ਦੇ ਗਾਣੇ ਦੀ ਨਾ ਬੈਡ ਫੈਲਾ ਦੀ ਵੀਡੀਓ ਦੇਖੀ ਨਾ, ਗਾਣਾ ਬਹੁਤ ਵਧੀਆ ਯਾਰ, ਠੀਕ ਆ, ਲਿਖਿਆ ਗਾਇਆ ਬਹੁਤ ਵਧੀਆ, ਪਰ ਯਾਰ ਵੀਡੀਓ ਦੇ ਵਿੱਚ ਨਾ ਬੰਦਾ ਗੱਲ ਥੋੜੀ ਗਲਤ ਕਰ ਗਿਆ। ਯਾਰ ਮੈਨੂੰ ਕੋਈ ਦੁਨੀਆਂ 'ਚ ਇਹੋ ਜਿਹਾ ਪੁਲਿਸ ਵਾਲਾ ਦਿਖਾ ਦਿਓ ਜਿਹੜਾ ਤੁਹਾਡੇ ਹਨਾ ਸਾਹਮਣੇ ਗੋਡੇ ਏਦਾਂ ਥੱਲੇ ਲਾ ਕੇ ਬੈਠਾ ਸਿਰ ਸਿੱਟ ਕੇ। ਬ੍ਰੋ ਤੂੰ ਗੱਲ ਕਰਦਾ, ਯੂ ਨੋ ਲਾਈ ਅਸੀਂ ਵੀ ਤੈਨੂੰ ਚੱਲ ਸਪੋਰਟ ਕਰਦੇ ਹਾਂ, ਬਟ ਜਦੋਂ ਆਪਣੇ ਪ੍ਰੋਫੈਸ਼ਨ ਨੂੰ ਨਾ ਉੱਚਾ ਚੱਕਣ ਲਈ ਦੂਜਿਆਂ ਦਾ ਪ੍ਰੋਫੈਸ਼ਨ ਥੱਲੇ ਨਹੀਂ ਦਿਖਾਈਦਾ ਹੁੰਦਾ ਕਿਸੇ ਦਾ ਵੀ, ਠੀਕ ਆ। ਇਹ ਜੋਬਾਂ ਕਿੱਦਾਂ ਮਿਲਦੀਆਂ ਤੁਹਾਨੂੰ ਨਹੀਂ ਪਤਾ, ਇਹ ਕਿੱਦਾਂ ਇੱਥੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਜੋਬਾਂ ਮਿਲਦੀਆਂ ਨੇ ਇਹ। ਬਾਕੀ ਅਸੀਂ ਫਿਰ ਵੀ ਤੇਰੇ ਫੈਨ ਆ ਬਾਈ, ਬਟ ਇੱਥੇ ਆ ਜਾਈ ਜਿੱਥੇ ਮਰਜ਼ੀ, ਪੁਲਿਸ ਪਿੱਛੇ ਪੈ ਗਈ ਨਾ, ਅੱਧਾ ਬਲਾਕ ਜੇ ਤੈਨੂੰ ਟੱਪਣ ਦੇ ਤਾ ਨਾ ਬਾਈ, ਤਾਂ ਮੈਂ ਸਾਲੀ ਜੋਬ ਛੱਡ ਦੂੰਗਾ। ਤੇ ਜਦੋਂ ਇਸ ਬਾਰੇ ਸਿੱਧੂ ਮੂਸੇਵਾਲੇ ਨੂੰ ਪੁੱਛਿਆ ਗਿਆ ਤੇ ਦੇਖੋ ਉਸਦਾ ਕੀ ਰਿਪਲਾਈ ਹੈ। ਥੋੜ੍ਹੇ ਦਿਨ ਪਹਿਲਾਂ ਨਿਊਯਾਰਕ ਪੁਲਿਸ ਦੇ ਇੱਕ ਪੰਜਾਬੀ ਮੇਰੇ ਖਿਆਲ ਨਾਲ ਉੱਥੇ ਇੰਸਪੈਕਟਰ ਸੀਗੇ ਜਾਂ ਜੋ ਵੀ ਉਹਨਾਂ ਦਾ ਰੈਂਕ ਸੀਗਾ, ਉਹਨਾਂ ਨੇ ਕਿਹਾ ਤੁਸੀਂ ਕਹਿਣਾ ਕਹਿੰਦੇ ਕਿ ਪੁਲਿਸ ਮਗਰ ਲੱਗੀ ਤੇ ਉਹ ਕਹਿ ਰਹੇ ਇੱਕ ਵਾਰੀ ਨਿਊਯਾਰਕ, ਤੁਹਾਨੂੰ ਵਾਰਨਿੰਗ ਦੇ ਦਿੱਤੀ ਨਿਊਯਾਰਕ ਪੁਲਿਸ ਨੇ, ਉਹ ਕੀ ਚੱਕਰ ਹੋਇਆ? ਦੇਖੋ ਜੀ, ਨਿਊਯਾਰਕ ਵੀ ਘੁੰਮੀਦਾ, ਕੈਨੇਡਾ ਵੀ ਘੁੰਮੀਦਾ, ਹੈ ਨਾ, ਸਾਰੇ ਥਾਂ ਘੁੰਮੀਦਾ, ਕੋਈ ਐਡੀ ਗੱਲ ਨਹੀਂ ਹੈਗੀ ਜਾਂ ਕੋਈ। ਬਾਕੀ ਮੈਂ ਇੱਕੋ ਹੀ ਗੱਲ ਕਹਿੰਦਾ ਜੀ, ਹੈ ਨਾ, ਮੈਂ ਉਦਣ ਵੀ ਇੱਕ ਸਟੇਜ 'ਤੇ ਵੀ ਗੱਲ ਕਹੀ ਸੀ ਨਾ, ਵੀ ਜਦੋਂ ਕੋਈ ਹਾਲੀਵੁੱਡ ਵਾਲਾ ਕੋਈ ਕਿਸੇ ਫਿਲਮ ਦੇ ਵਿੱਚ ਪੁਲਿਸ ਵਾਲੇ ਨੂੰ ਗੋਲੀ ਮਾਰ ਦਿਓ, ਤੁਸੀਂ ਤਾੜੀਆਂ ਮਾਰ ਦਿਓ। ਜਿੱਦਣ ਸਿੱਧੂ ਮੂਸੇਵਾਲੇ ਨੇ ਵੀਡੀਓ 'ਚ ਫੜ ਕੇ ਪੁਲਿਸ ਵਾਲਾ ਬਿਠਾ ਵੀ ਲਿਆ ਤਾਂ ਸਿੱਧੂ ਮੂਸੇਵਾਲਾ ਮਾੜਾ ਹੋ ਗਿਆ। ਇੱਕੋ ਹੀ ਗੱਲ ਕਹਿੰਦਾ ਭਰਾ, ਵੀ ਇੱਕ ਵੀਡੀਓ ਹੈ ਜਾਂ ਇੱਕ ਫਿਲਮ ਹੈ ਜਾਂ ਇੱਕ ਮੂਵੀ ਹੈ, ਉਹ 'ਚ ਕਰੈਕਟਰ ਹੁੰਦੇ ਨੇ ਬਾਈ, ਵਿਲਨ ਵੀ ਹੁੰਦਾ, ਚੰਗੇ ਇਨਸਾਨ ਵੀ ਹੁੰਦੇ, ਮਾੜੇ ਵੀ ਹੁੰਦੇ, ਹੈ ਨਾ, ਚੱਲਦੀ ਹੈ, ਪਾਰਟ ਹੈ ਨਾ ਹਰੇਕ ਚੀਜ਼ ਦਾ, ਹੈ ਨਾ। ਤਾਂ ਇਹਦਾ ਮਤਲਬ ਇਹ ਨਹੀਂ ਵੀ ਕੋਈ, ਮੇਰੇ ਵੀ ਬਥੇਰੇ ਪੁਲਿਸ ਵਾਲੇ ਭਰਾ ਨੇ ਐਡਮਿੰਟਨ ਕੈਨੇਡਾ ਦੇ ਵਿੱਚ, ਮੈਨੂੰ ਅੱਧੀ ਪੁਲਿਸ ਜਾਣਦੀ ਹੈ ਨਾ, ਉਹ ਸਾਰੇ ਜਾਣਦੇ ਨੇ ਭਰਾ, ਵੀਰ ਕਿਸੇ ਨੂੰ ਡਿਸਰਿਸਪੈਕਟ ਕਰਨ ਦਾ ਕੋਈ ਮੁੱਦਾ ਨਹੀਂ ਹੁੰਦਾ, ਬਸ ਇਹਨੂੰ ਵੀਡੀਓ ਨੂੰ ਵੀਡੀਓ ਤਰੀਕੇ ਨਾਲ ਲਿਆ ਕਰੋ, ਬਸ ਇਹ ਨਾ ਕਹਿ ਕਰੋ ਵੀ ਸਿੱਧੂ ਮੂਸੇਵਾਲ ਨੇ ਕਹਿਤਾ ਤਾਂ ਵੀ ਆ ਜਾਓ ਪਬਲਿਸਿਟੀ ਲੈ ਲਈਏ ਤਾਂ ਗਾਲਾਂ ਕੱਢ ਲਈਏ। ਲੱਗਦਾ ਨਹੀਂ ਕਿ ਡੇਢ ਸਾਲ 'ਚ ਤੁਸੀਂ ਸਟਾਰ ਬਣ ਗਏ ਹੋ, ਅਤੇ ਜਿਹੜੀਆਂ ਗੱਲਾਂ ਤੁਸੀਂ ਗਾਣਿਆਂ ਦੇ ਰਾਹੀਂ ਵੀ ਕਹਿ ਰਹੇ ਹੋ, ਉਹ ਫਿਰ ਲੋਕ ਹੁਣ ਡੀਗ੍ਰੇਡ ਕਰਨ ਲਈ ਤੁਹਾਨੂੰ ਫਿਰ ਕੰਟਰੋਵਰਸੀਜ਼ ਬਣਾ ਦਿੰਦੇ ਨੇ, ਜਾਣ ਕੇ ਤੁਹਾਨੂੰ ਇੱਦਾਂ ਕਰਦੇ ਪਏ ਨੇ, ਕਿਉਂਕਿ ਡੇਢ ਸਾਲ ਦੇ ਛੋਟੇ ਸਫ਼ਰ 'ਚ ਤੁਸੀਂ ਇੱਕ ਵੱਡੇ ਸਟਾਰ ਹੋ, ਚੰਗੀ ਫੈਨ ਫੋਲੋਇੰਗ ਹੋ ਗਈ ਹੈ ਤੁਹਾਡੀ। ਦੇਖੋ ਜੀ, ਲੋਕ ਕੀ ਕਰਦੇ ਨੇ ਕੀ ਨਹੀਂ ਕਰਦੇ, ਮੈਂ ਇੱਕੋ ਮੇਰਾ ਮੈਂ ਸੋਚੋ ਕਹਿੰਦਾ ਇੱਕੋ ਹੀ ਸਾਰੇ ਤੁਹਾਡੇ ਸਾਰਿਆਂ ਲਈ, ਮੇਰੇ ਲਈ ਵੀ ਇੱਕੋ ਹੀ ਗੱਲ ਅਪਲਾਈ ਹੁੰਦੀ ਤੁਹਾਡੇ ਸਾਰਿਆਂ ਨੇ, ਵੀ ਬਸ ਕਿਸੇ ਦਾ ਰੱਬ ਨਾ ਮਾੜਾ ਕਰੇ, ਅਤੇ ਰੱਬ ਨਹੀਂ ਮਾੜਾ ਕਰਦਾ, ਜਿਹੜਾ ਬੰਦਾ ਦਿਲੋਂ ਚੱਲਦਾ, ਸੱਚੇ ਦਿਲੋਂ ਚੱਲਦਾ, ਮਿਹਨਤ ਕਰਦਾ, ਕਿਸੇ ਦਾ ਮਾੜਾ ਨਹੀਂ ਸੋਚਦਾ, ਅਤੇ ਰੱਬ ਉਹਦੇ ਨਾਲ ਹੁੰਦਾ, ਕੋਈ ਦੁਨੀਆ ਭਲਾਂ ਦੀ ਪੁੱਠੀ ਹੋਲੇ ਬਾਲ ਨਹੀਂ ਪੱਟ ਸਕਦੀ, ਮਹਿੰਗਾ ਤੁਹਾਡਾ ਕੁਛ ਨਹੀਂ ਕਰ ਸਕਦੀ, ਅਤੇ ਬਸ ਪਰਮਾਤਮਾ ਨਾਲ ਆ, ਸੱਚੇ ਦਿਲ ਆ ਤੁਹਾਡਾ, ਕੁਛ ਮਰਜ਼ੀ ਕਰੋ, ਬਸ ਖੁੱਲ੍ਹ ਕੇ ਕਰੋ ਜੋ ਕਰਦੇ। ਤਾਂ ਇਹ ਸੀ ਰਿਪਲਾਈ ਸਿੱਧੂ ਮੂਸੇਵਾਲੇ ਦਾ ਕਿ ਉਸਨੇ ਗਾਣੇ ਵਿੱਚ ਪੁਲਿਸ ਦਾ ਜ਼ਿਕਰ ਕਿਉਂ ਕੀਤਾ ਹੈ। ਹੁਣ ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਹਾਨੂੰ ਕੌਣ ਸਹੀ ਲੱਗਦਾ ਹੈ।